ਪੰਜਾਬੀ ਰਸੋਈ 'ਚ ਤੁਹਾਡਾ ਸਭ ਦਾ ਸਵਾਗਤ ਹੈ ਅਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਆਲੂ ਚਾਟ। ਆਲੂ ਚਾਟ ਬਣਾਉਣਾ ਸਿਖਾਉਂਦੀ ਹਾਂ ਤੁਹਾਨੂੰ ਮੈਂ ਆਪਣੇ ਤਰੀਕੇ ਨਾਲ, ਅਤੇ ਇਹ ਬਹੁਤ ਹੀ ਸੌਖੀ ਹੈ ਬਣਾਉਣੀ ਅਤੇ ਖਾਣ ਨੂੰ ਵੀ ਟੇਸਟੀ ਹੈ। ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਹੁਤ ਪਸੰਦ ਹੈ, ਅਤੇ ਇਹ ਮੈਂ ਤੁਹਾਨੂੰ ਬਣਾਉਣਾ ਸਿਖਾ ਰਹੀ ਹਾਂ। ਇਹਦੇ ਵਾਸਤੇ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹਦੇ ਵਾਸਤੇ ਮੈਂ 2 ਆਲੂ ਲਏ ਨੇ। ਦੇਖੋ, ਆਲੂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਛਿੱਲੇ ਹੋਏ ਨੇ ਅਤੇ ਪਾਣੀ 'ਚ ਭੇਗ ਰੱਖੇ ਸੀ, ਹੁਣ ਮੈਂ ਕੱਢ ਲਏ ਨੇ। 2 ਆਲੂ ਚਾਹੀਦੇ ਨੇ, ਲਾਲ ਚਿੱਲੀ ਪਾਊਡਰ, ਜੀਰਾ ਭੁੱਜਿਆ ਹੋਇਆ, ਪੀਸਿਆ ਹੋਇਆ ਜੀਰਾ, ਹਰੀ ਚਟਨੀ ਪੁਦੀਨੇ ਵਾਲੀ, ਇਮਲੀ ਵਾਲੀ ਚਟਨੀ, ਇਮਲੀ ਵਾਲੀ ਚਟਨੀ, ਆਹ ਦੇਖ ਲਓ ਸਾਰੇ। ਪਹਿਲਾਂ ਮੈਂ ਅੱਧਾ ਘੰਟਾ ਇਮਲੀ ਨੂੰ ਭੇ ਕੇ ਅਤੇ ਉਹਦੀਆਂ ਗਿਟਕਾਂ 'ਚੋਂ ਸਾਰੀਆਂ ਕੱਢ ਕੇ ਅਲੱਗ ਕਰ ਲਈ, ਉਹਦਾ ਫਲ ਕੱਢ ਲਿਆ, ਇਮਲੀ ਦਾ ਖੱਟਾ ਫਲ, ਅਤੇ ਇਹਦੇ 'ਚ 2 ਚਮਚ ਮੈਂ ਸ਼ੱਕਰ ਦੇ ਪਾਈ ਨਹੀਂ, ਇਹ ਥੋੜ੍ਹੀ ਜਿਹੀ ਮਿੱਠੀ ਚਟਨੀ। ਤੇਲ ਆਲੂ ਫਰਾਈ ਕਰਨ ਲਈ, ਸਾਦਾ ਨਮਕ ਲਿਆ, ਚਾਟ ਮਸਾਲਾ, ਕਰੀ ਮਸਾਲਾ ਹੈ ਥੋੜ੍ਹਾ ਜਿਹਾ, ਇਹ ਆਪਾਂ ਆਲੂਆਂ ਦੇ ਉੱਤੇ ਲਾਵਾਂਗੇ ਅਤੇ ਫਿਰ ਫਰਾਈ ਕਰਾਂਗੇ। ਕਾਲੀ ਮਿਰਚ, ਕਾਲਾ ਨਮਕ। ਸਭ ਤੋਂ ਪਹਿਲਾਂ ਮੈਂ ਆਲੂ ਕੱਟਣੇ ਆ। ਆਲੂ ਆਪਾਂ ਮੋਟੇ ਮੋਟੇ ਪੀਸਾਂ 'ਚ ਕੱਟਣੇ ਆ, ਤੁਹਾਡੀ ਆਪਣੀ ਮਰਜ਼ੀ ਹੈ, ਥੋੜ੍ਹੇ ਜਿਹੇ ਪੀਸਾਂ 'ਚ ਕੱਟਾਂਗੇ ਆਲੂ, ਕਿ ਜਿਹੜੇ ਸਾਡੇ ਆਲੂ ਮੋਟੇ ਮੋਟੇ ਅਤੇ ਚਾਟ ਵੀ ਖਾਣ ਲੱਗੀ ਵਧੀਆ ਲੱਗੇ, ਅਤੇ ਆਲੂ ਵੀ। ਆਲੂਆਂ ਨੂੰ 2 ਪਾਣੀ ਮੈਂ ਧੋਵਾਂਗੀ, ਅੱਗੇ ਸਾਫ਼ ਨਹੀਂ ਵੈਸੇ, ਅਤੇ ਹੁਣ ਇੱਕ ਕੋਟਨ ਦਾ ਕੱਪੜਾ ਲਵਾਂਗੀ, ਜਿਹਨੂੰ ਆਪਾਂ ਪੋਣਾ ਵੀ ਕਿਹਾ ਜਾਂਦਾ ਹੈ, ਕੋਟਨ ਦਾ, ਉਹਦੇ 'ਤੇ ਉੱਪਰ ਆਲੂ ਪਾਉਂਦੀ ਹਾਂ। ਮੈਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੀ ਪਹਿਲਾਂ ਆਲੂਆਂ ਨੂੰ ਕੱਪੜੇ ਦੇ ਨਾਲ ਪੂੰਛ ਕੇ। ਆਲੂ ਸਾਫ਼ ਸੁਥਰੇ ਲੈਣੇ ਆ, ਦੇਖੋ ਕਿੰਨੇ ਸੋਹਣੇ ਆਲੂ ਨੇ। ਥੋੜ੍ਹਾ ਜਿਹਾ ਅੱਧਾ ਚਮਚ ਮਸਾਲਾ ਵਰਤਣੀ, ਤਾਂ ਮੈਂ ਬਹੁਤ ਘੱਟ ਆ ਮਸਾਲੇ, ਅਤੇ ਪਰ ਇੱਦਾਂ ਥੋੜ੍ਹਾ ਟੇਸਟੀ ਹੋ ਜਾਂਦਾ, ਅਤੇ ਥੋੜ੍ਹਾ ਜਿਹਾ ਲਾਵਾਂਗੀ ਸਾਦਾ ਨਮਕ, ਥੋੜ੍ਹੀ ਜਿਹੀ ਲਾਲ ਚਿੱਲੀ ਪਾਊਡਰ। ਇਹਦਾ ਕਲਰ ਵੀ ਬੜਾ ਸੋਹਣਾ ਹੈਗਾ, ਜਦੋਂ ਆਪਾਂ ਉਹਨੂੰ ਫਰਾਈ ਕਰਾਂਗੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਬਣਨਗੇ। ਹਾਂ ਦੇਖ ਲਓ, ਇਹ ਆਪਾਂ ਆਲੂ ਨੂੰ ਆਪਣਾ ਮਸਾਲੇ ਦਾ ਕੋਟ ਲਾ ਲਿਆ, ਅਤੇ ਜਿਹਨੂੰ ਕਹਿੰਦੇ ਆਪਾਂ ਮਸਾਲਾ ਚੰਗੀ ਤਰ੍ਹਾਂ ਲਾ ਲਿਆ ਆਲੂਆਂ ਨੂੰ। ਦੇਖ ਲਓ, ਲੂਣ, ਹੁਣ ਜਿਹੜਾ ਆਪਣਾ ਲੂਣ ਆਪਣਾ ਮਸਾਲਾ ਲਾਇਆ, ਅਤੇ ਇਹਨਾਂ ਆਲੂਆਂ ਨੇ ਬਿਲਕੁਲ ਨਰਮ ਹੋ ਜਾਣੇ ਨੇ, ਢਿੱਲੇ ਮਸਾਲਾ। ਹੁਣ ਆਪਾਂ ਨੂੰ 20 ਮਿੰਟ ਵਿੱਚ ਫਰਿੱਜ 'ਚ ਰੱਖਣੇ ਠੰਡੇ ਕਰਨ ਲਈ, ਅਤੇ ਉਸ ਤੋਂ ਬਾਅਦ ਆਪਾਂ ਫਰਾਈ ਕਰਾਂਗੇ। ਇੰਨੇ ਠੰਡੇ ਹੋਣਗੇ ਉੱਨੇ ਜ਼ਿਆਦਾ ਵਧੀਆ ਬਣਨਗੇ, ਕਿ ਇਹਨੂੰ ਤੁਸੀਂ ਫਰੀਜ਼ਰ ਵੀ ਕਰ ਸਕਦੇ, ਫਰੀਜ਼ਰ ਕਰਕੇ ਵੀ ਬਣਾ ਸਕਦੇ ਹੋ, ਫਿਰ ਵੀ ਬਹੁਤ ਵਧੀਆ ਬਣਨਗੇ। 20 ਮਿੰਟਾਂ ਤੋਂ ਬਾਅਦ ਅਸੀਂ ਆਲੂ ਕੱਢ ਲਿਆ ਹਾਂ ਫਰਿੱਜ 'ਚੋਂ। ਹੁਣ ਮੈਂ ਲਵਾਂਗੀ ਟਿਸ਼ੂ ਪੇਪਰ, ਟਿਸ਼ੂ ਪੇਪਰ ਦੇ ਜੇ ਉੱਪਰ ਐਕਸਟਰਾ ਪਾਣੀ ਹੋ ਗਿਆ ਨਾ ਆਪਣਾ ਨਮਕ ਦਾ, ਨਮਕ ਲਾਇਆ ਸੀ ਮਸਾਲਾ, ਅਤੇ ਆਪਣਾ ਪਾਣੀ ਆ ਸੀ ਨਾ, ਇਹਦੇ ਨਾਲ ਪਾਣੀ ਸੁੱਕ ਹੋ ਜਾਏਗਾ ਸਾਰਾ, ਆਪਣਾ ਟਿਸ਼ੂ ਪੇਪਰ 'ਤੇ ਪਾਣੀ ਪੀ ਲਏਗਾ। ਕਿ ਜੇ ਆਪਾਂ ਡਾਇਰੈਕਟ ਪਾਣੀ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ ਨਾ, ਡਾਇਰੈਕਟ ਸਿੱਧੇ ਤੇਲ ਦੇ ਵਿੱਚ, ਅਤੇ ਫਿਰ ਜਿਹੜਾ ਪਾਣੀ ਥੱਲੇ ਹੋਏਗਾ ਅਤੇ ਉਹਦੇ ਨਾਲ ਛਿੱਟੇ ਪੈਣਗੇ, ਅਤੇ ਇੱਕ ਸਾਡੇ ਕ੍ਰਿਸਪੀ ਆਲੂ ਨਹੀਂ ਬਣਨਗੇ, ਕਿ ਉਹ ਢਿੱਲੇ ਬਣਨਗੇ, ਇਹਦੇ ਨਾਲ ਸਾਡਾ ਪਾਣੀ ਨਿਕਲਿਆ, ਸਾਰੇ ਸੁੱਕੇ ਆਲੂ ਹੋ ਜਾਣਗੇ। ਅਤੇ ਤੇਲ ਪਾਉਂਦੇ ਆਪਾਂ, ਤੇਲ ਤੁਸੀਂ ਆਪਣੇ ਹਿਸਾਬ ਨਾਲ ਹੀ ਪਾ ਸਕਦੇ ਹੋ, ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਤੇਲ ਅਸੀਂ ਜ਼ਿਆਦਾ ਹੀ ਪਾਵਾਂਗੇ ਅਤੇ ਫਿਰ ਹੀ ਆਲੂ ਵਧੀਆ ਫਰਾਈ ਹੋਣਗੇ। ਹੁਣ ਮੈਂ ਇੱਕ ਆਲੂ ਪੱਕ ਦੇਣੇ ਆ, ਦੇਖ ਤੇਲ ਸਾਡਾ ਗਰਮ ਹੋ ਗਿਆ, ਆਲੂ ਤੇਲ ਦੋ, ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਲੂ ਪਾਉਂਦੇ ਹਾਂ, ਜਿੰਨੇ ਕੁ ਸਾਡੇ ਵਿੱਚ ਪੂਰੇ ਬੈਠ ਜਾਣ। ਤੇਲ ਅਸੀਂ ਜ਼ਿਆਦਾ ਪਾਇਆ ਨਾ ਇਸ ਕਰਕੇ ਆਲੂ ਪੂਰੇ ਚਿੱਟ ਆ ਗਏ, ਅਤੇ ਦੋ ਪਰਾਗੇ ਹੋ ਜਾਂਦੇ ਸਾਡੇ ਆਲੂਆਂ ਦੇ। ਚਲੋ, ਆਲੂ ਕਿੱਦਾਂ ਫਰਾਈ ਹੋਣਗੇ, ਆਪਾਂ ਪੰਜਾਬੀ 'ਚ ਕਈ ਵਾਰੀ ਆਲੂ ਤਲ ਰਹੇ ਹਾਂ, ਤਲਨੇ ਪਏ ਆ। ਇੱਕ ਵਾਰ ਤੁਸੀਂ ਬਣਾ ਕੇ ਆਪਣੇ ਬੱਚੇ ਨੂੰ ਖਵਾਇਓ, ਅਤੇ ਬੱਚੇ ਤੁਹਾਡੇ ਵਾਰ ਵਾਰ ਇਹੀ ਮੰਗਣਗੇ ਆਲੂ ਖਾਣ ਨੂੰ। ਉੱਪਰ ਅੰਬ ਚੂਰ ਪਾ ਦਿਓ, ਖੱਟਾ ਚਾਟ ਮਸਾਲਾ ਪਾ ਲਓ, ਬਸ ਚੀਜ਼ ਪਾਉਣ ਦੀ ਲੋੜ ਹੀ ਨਹੀਂ। ਆਪਾਂ ਤਾਂ ਇਹਦੇ ਸੁੱਕੇ ਇੱਦਾਂ ਹੀ ਲੂਣ ਵਾਲੇ ਇੱਦਾਂ ਹੀ ਸੁੱਕੇ ਖਾ ਲਈਦੇ ਨੇ, ਬਹੁਤ ਟੇਸਟ ਲੱਗਦੇ ਨੇ। ਘੱਟ ਘੱਟ ਆਲੂ ਬਣਦਿਆਂ ਤੱਕ 4-5 ਮਿੰਟ ਲੱਗਦੇ ਨੇ, ਹੌਲੀ ਹੌਲੀ ਫਿਰ ਆਲੂ ਚੰਗੀ ਤਰ੍ਹਾਂ ਗਲਦੇ ਨੇ। ਆਲੂ ਜਦੋਂ ਵੀ ਤੁਸੀਂ ਘਰ 'ਚ ਤਲੋਗੇ ਨਾ, ਇੰਨਾ ਜ਼ਰੂਰ ਖਿਆਲ ਕਰਨਾ, 3-4 ਮਿੰਟ ਲੈਂਦੇ ਆਲੂ ਬਣਾਉਣ ਤਲਣ ਵਾਸਤੇ, ਅਤੇ ਤੁਹਾਨੂੰ ਕੱਢਣੇ ਆਲੂ ਲਾਲ ਹੋ ਗਏ, ਸਾਡੇ ਬਹੁਤ ਲਾਲ ਨਹੀਂ ਆਪਾਂ ਕਰਨੇ।
ਭੁੰਨ ਕੇ ਪਾਈ ਦਿੰਦੇ ਹਾਂ ਸਾਡਾ ਐਕਸਟਰਾ ਤੇਲ ਬਾਹਰ ਆ ਜੇ। ਟਿਸ਼ੂ ਪੇਪਰ ਥੱਲੇ ਰੱਖਿਆ ਮੈਂ ਕਿਉਂਕਿ ਟਿਸ਼ੂ ਪੇਪਰ 'ਤੇ ਤੇਲ ਨਾਲ ਨਾਲ ਹੀ ਸਿਮ ਜਾਏਗਾ। ਆਲੂ ਸਾਡੇ ਫਰਾਈ ਹੋ ਚੱਲੇ ਨੇ ਜੀ, ਆ ਦੇਖੋ ਅਤੇ ਹੁਣ ਜਿਹੜੇ ਮੇਰੇ ਇਹ ਐਕਸਟਰਾ ਆਲੂ ਪਹਿਲੇ ਆਲੂ ਨੇ ਨਾ ਕੱਢੇ ਹੋਏ ਅਤੇ ਹੁਣ ਮੈਂ ਇਹਨਾਂ ਵਿੱਚ ਪਾ ਦਾਂਗੀ ਕਿਉਂਕਿ ਇਕੱਠੇ ਇੱਕ ਉਹ ਗਰਮ ਹੋ ਜਾਣਗੇ ਇਕੱਠੇ ਬਰਾਬਰ 'ਤੇ। ਕਿਉਂਕਿ ਫਿਰ ਆਪਾਂ ਚਾਟ ਬਣਾਉਣੀ ਅਤੇ ਫਿਰ ਅੱਧੀ ਗਰਮ ਤਾਂ ਅੱਧੀ ਠੰਡੇ ਹੋ ਜਾਣਗੇ ਆਲੂ। ਹੁਣ ਆਪਾਂ ਸਾਰਿਆਂ ਨੂੰ ਇਕੱਠੇ ਬੁਲਾ ਲੈ ਕੇ ਅਤੇ ਦੁਬਾਰਾ ਫਰਾਈ ਕਰ ਲੈਂਦੇ ਹਾਂ। ਇੱਕ ਹੋਰ ਗਰਮ ਹੋ ਜਾਣਗੇ ਨਾ, ਡੱਬੇ ਠੰਡੇ ਰਹਿਣਗੇ ਅਤੇ ਗਰਮ ਹੋ ਜਾਣਗੇ। ਕਿੰਨੇ ਵਧੀਆ ਫੁੱਲੇ ਨੇ ਆਲੂ ਅਤੇ ਵੀਰਾ ਕੋਈ ਨਹੀਂ ਖਰਾਬ ਹੋਈ, ਕਿੰਨੇ ਸੋਹਣੇ ਨੇ ਰੰਗ ਇਹਦਾ ਆਇਆ, ਦੂਸਰਾ ਕਲਰ ਆਇਆ। ਤੇਲ ਬਿਲਕੁਲ ਨਹੀਂ ਵਿੱਚ ਰਿਹਾ, ਸਾਰੇ ਸੁੱਕ ਗਏ। ਕਈ ਵਾਰ ਨਾ ਆਲੂਆਂ ਦੇ ਵਿੱਚ ਤੇਲ ਭਰ ਜਾਂਦਾ, ਇਹ ਆਲੂ ਨੇ ਦੇ ਲਓ ਖੜਕਦੇ ਪਏ ਆਲੂ, ਕਿਵੇਂ ਤੇਲ ਮਾਸਾ ਨਹੀਂ ਵਿੱਚ। ਆਲੂ ਕਿੰਨੇ ਵਧੀਆ ਫਰਾਈ ਹੋਏ ਨੇ। ਬਹੁਤ ਵਧੀਆ ਬਣੇ ਨੇ ਆਲੂ, ਆ ਦੇਖੋ ਕਿੰਨੇ ਵਧੀਆ ਬਣੇ ਨੇ। ਨਮਕ ਆਪਾਂ ਨਮਕ ਚਟਨੀ 'ਚ ਵੀ ਪਾਇਆ, ਇਹਦੇ 'ਚ ਵੀ ਮੈਂ ਪਾਈ 2 ਚਮਚ ਸੱਕਾ ਅਤੇ ਮਿੱਠੀ ਚਟਨੀ ਹੈ। ਇਹਦੇ 'ਚ ਹਰੀਆਂ ਮਿਰਚਾਂ ਤਿੱਖੀ ਬਣਾਈ ਹੈ, ਹਰੀਆਂ ਮਿਰਚਾਂ ਅਤੇ ਨਿੰਬੂ ਵਾਲੀ ਚਟਨੀ ਖੱਟੀ, ਅਤੇ ਆਪਾਂ ਮਸਾਲੇ ਹਿਸਾਬ ਨਾਲ ਪਾਉਣੇ ਨੇ। ਆਹ ਦੇਖੋ ਨਮਕ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਕਾਲਾ ਨਮਕ ਪਾ ਲਾਂਗੇ। ਜੇ ਤੁਹਾਨੂੰ ਕਾਲਾ ਨਮਕ ਨਹੀਂ ਪਾਉਣਾ ਤਾਂ ਚਾਟ ਮਸਾਲੇ 'ਚ ਵੀ ਸਾਰਾ ਕੁਛ ਹੁੰਦਾ, ਤੁਸੀਂ ਚਾਟ ਮਸਾਲੇ ਪਾ ਸਕਦੇ ਹੋ। ਥੋੜ੍ਹਾ ਥੋੜ੍ਹਾ ਪਾਉਣਾ ਸਮਾਨ ਜ਼ਿਆਦਾ, ਫਿਰ ਜੇ ਜ਼ਿਆਦਾ ਲੂਣ ਮਿਰਚ ਹੋ ਜਾਵੇ ਫਿਰ ਖਾਣ 'ਤੇ ਨਹੀਂ ਦਿਲ ਕਰਦਾ। ਤੁਹਾਨੂੰ ਪਤਾ ਆਲੂ ਦੇ ਫਿੱਕੇ ਵੀ ਖਾਧੇ ਜਾਂਦੇ ਨੇ, ਫਿੱਕੇ ਵੀ ਸਵਾਦ ਲੱਗਦੇ ਨੇ। ਹੁਣ ਆਪਾਂ ਪਾਉਂਦੇ ਹਾਂ ਚਾਟ ਮਸਾਲਾ, ਥੋੜ੍ਹਾ ਜਿਹਾ ਚਾਟ ਮਸਾਲਾ ਭਾਵੇਂ 1 ਚਮਚ ਭਰ ਕੇ ਪਾ ਲੈਂਦੇ ਹਾਂ, ਕੋਈ ਗੱਲ ਨਹੀਂ, ਚਾਟ ਮਸਾਲੇ ਨਾਲ ਜ਼ਿਆਦਾ ਟੇਸਟੀ ਹੋ ਜਾਂਦਾ। ਅਤੇ ਹੁਣ ਭੁੱਜਾ ਥੋੜ੍ਹਾ ਜਿਹਾ ਜੀਰਾ ਪਾ ਲੈਂਦੇ ਹਾਂ, ਲਾਲ ਚਿੱਲੀ ਪਾਊਡਰ, ਤਾਂ ਹੁਣ ਪਾਉਣੀ ਥੋੜ੍ਹੀ ਜਿਹੀ ਕਾਲੀ ਮਿਰਚ। ਜੇ ਕਾਲੀ ਮਿਰਚ ਪਸੰਦ ਕਰਦੇ ਹੋ ਤਾਂ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ ਥੋੜ੍ਹੀ ਥੋੜ੍ਹੀ, ਕਿਉਂਕਿ ਸਾਡੀ ਚਟਨੀਆਂ ਬਹੁਤ ਤਿੱਖੀਆਂ ਨੇ, ਕਿਉਂਕਿ ਕਈ ਲੋਕ ਫਿੱਕਾ ਖਾਂਦੇ ਨੇ ਨਾ, ਫਿੱਕਾ ਪਰ ਤੁਸੀਂ ਮਨ ਪਸੰਦ ਬਣਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਰੀਆਂ ਚੀਜ਼ਾਂ ਪਾਉਣੀਆਂ, ਆਪਣੀ ਆਪਣੀ ਮਰਜ਼ੀ। ਆਲੂ ਸੁੱਕੇ ਵੀ ਖਾ ਸਕਦੇ ਹੋ। ਹੁਣ ਆਪਾਂ ਪਾਉਂਦੇ ਹਾਂ ਥੋੜ੍ਹੀ ਥੋੜ੍ਹੀ ਚਟਨੀ, ਥੋੜ੍ਹੀ ਥੋੜ੍ਹੀ ਚਟਨੀ ਪਾਵਾਂਗੇ ਅਤੇ ਇਹਨੂੰ ਮਿਕਸ ਕਰਨੇ ਆ। ਆਹ ਜਿਹੜੀ ਇਮਲੀ ਦੀ ਚਟਨੀ ਬਣਾਈ ਹੈ ਉਹ ਦੇਖੋ, ਇਹ ਇਮਲੀ ਦੀ ਚਟਨੀ ਨੂੰ ਉਬਾਲੀ ਨਹੀਂ ਸੀ, ਉਬਾਲ ਕੇ ਨਹੀਂ ਬਣਾਈ। ਇੱਕ ਤਾਂ ਹੁੰਦੀ ਨਾ ਆਪਾਂ ਉਬਾਲ ਕੇ ਬਣਾਉਂਦੇ ਹਾਂ ਪਕੌੜੇ ਪਕੌੜੇ ਨਾਲ ਖਾਣ ਵਾਲੀ ਚਟਨੀ ਦੂਜੀ ਵਾਲ, ਇਹ ਮੈਂ ਇਕੱਲੀਆਂ ਹੀ ਇਮਲੀ ਨੂੰ ਭੇਜੀ ਸੀ ਪਹਿਲਾਂ 1/2 ਘੰਟਾ, ਫਿਰ ਉਹਦੇ 'ਚ ਜਿਹੜੀ ਗਿਟਕਾਂ ਹੁੰਦੀਆਂ ਸਾਰੀਆਂ ਗਿਟਕਾਂ ਕੱਢ ਕੇ ਉਹ ਰੱਖ ਲਿਆ, ਤਾਂ ਉਹਦਾ ਫਲ ਹੀ ਰਹਿ ਗਿਆ ਜਿਹੜਾ, ਗੇਰ ਨਹੀਂ ਹੁੰਦਾ ਦੇਖੋ, ਕੁਛ ਨਹੀਂ ਪਾਇਆ ਇਹਦੇ 'ਚ, ਕੋਈ ਕਲਰ ਨਹੀਂ। ਕੋਈ ਇਮਲੀ ਬਹੁਤ ਸੋਹਣੀ ਨਵੀਂ ਇਮਲੀ ਨਹੀਂ ਹੁੰਦੀ ਜਿਹੜੀ ਡੁੱਕਰੀਆਂ ਵਾਲੀ, ਜਿਹੜੇ ਆਪਣੇ ਡੰਡੇ ਉਹਦੇ 'ਚ ਆਉਂਦੀ ਹੈ ਫਲੀਆਂ ਵਾਲੀ, ਉਹ ਇਮਲੀ ਹੈ। ਅਤੇ ਉਹਦੇ 'ਚ ਰੰਗ ਵੀ ਕਿੰਨਾ ਸੋਹਣਾ ਆਇਆ, ਤਾਜ਼ਾ ਜਿਵੇਂ ਤਾਜ਼ੀ ਤਾਜ਼ੀ ਹੁੰਦੀ ਹੈ। ਜੇ ਹੋਰ ਵੀ ਤਿੱਖੀ ਕਰਨੀ, ਲਾਲ ਚਿੱਲੀ ਪਾ ਲਓ ਥੋੜ੍ਹੀ ਜਿਹੀ, ਥੋੜ੍ਹੀ ਹੋਰ ਵੀ ਲਾਲ ਇਹਦਾ ਕਲਰ ਕਰਨਾ ਹੋਵੇ, ਦੇਖੋ ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਅਤੇ ਸਾਡਾ ਧਨੀਆ ਹੋਵੇ, ਧਨੀਆ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ, ਧਨੀਆ ਮਿਕਸ ਕਰਕੇ ਨਹੀਂ ਪਾਇਆ ਕਿਉਂਕਿ ਉਹ ਪੁਦੀਨੇ ਵਾਲੀ ਚਟਨੀ ਹੈ ਨਾ। ਥੋੜ੍ਹੀ ਥੋੜ੍ਹੀ ਉੱਪਰ ਇਮਲੀ ਪਾ ਦਿੰਦੇ ਹਾਂ, ਇਮਲੀ ਦਾ ਸੋਸ ਅਤੇ ਥੋੜ੍ਹੀ ਜਿਹੀ ਪੁਦੀਨੇ ਵਾਲੀ, ਚਲੋ ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ ਕਿ ਸਵਾਦ ਬਣੇਗੀ ਜਾਂ ਨਹੀਂ। ਬਹੁਤ ਜ਼ਿਆਦਾ ਸਵਾਦ ਹੈ, ਬਹੁਤ ਖੱਟੀ ਮਿੱਠੀ ਬਣੀ ਅਤੇ ਤਿੱਖੀ ਵੀ ਬਣੀ ਹੈ, ਬਹੁਤ ਟੇਸਟੀ ਬਣੀ। ਅਤੇ ਜ਼ਰੂਰ ਤੁਸੀਂ ਵੀ ਘਰ 'ਚ ਮੇਰੀ ਵੀਡੀਓ ਦੇਖੋ, ਦੇਖ ਕੇ ਜ਼ਰੂਰ ਟਰਾਈ ਕਰੋ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ, ਅਤੇ ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।